ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ ਕਰ ਸੱਚ ਕੀ ਆਬ ਨਿਤ ਦੇ ਪਾਣੀ। ਹੋਏ ਕਿਰਸਾਨ ਇਮਾਨ ਜਮਾਇ ਲੈ ਪਿਸਤ ਦੋਜ਼ਕ ਮੂੜੇ ਏਵ ਜਾਣੀ। ਸਤਿਗੁਰੂ ਜੀ ਦੇ ਪਾਵਨ ਚਰਨਾਂ ਵਿੱਚ ਬਿਰਾਜਮਾਨ ਹੋ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਫਰਮਾ ਰਹੇ ਹਨ ਸ੍ਰੀ ਰਾਗ ਦੇ ਵਿੱਚ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਅਤੇ ਇਹ ਸ਼ਬਦ ਤੀਜੇ ਘਰ ਵਿੱਚ ਗਾਉਣ ਦਾ ਆਦੇਸ਼ ਵੀ ਦਿੱਤਾ ਹੈ। ਅਮਲ ਕਰ ਧਰਤੀ ਬੀਜ ਸਬਦੋ, ਇਹ ਇਨਸਾਨ ਤੂੰ ਸ਼ੁਭ ਕਮਲਾਂ ਨੂੰ ਧਰਤੀ ਬਣਾ, ਇਹ ਇਨਸਾਨ ਤੂੰ ਸ਼ੁਭ ਅਮਲਾਂ ਨੂੰ ਧਰਤੀ ਬਣਾ ਅਤੇ ਉਸ ਵਿੱਚ ਸ਼ਬਦ ਦਾ ਬੀਜ ਪਾ। ਮੇਕ ਗੁੱਡ ਐਕਸ਼ਨਸ ਐਸ ਦੀ ਫੀਲਡ, ਮੇਕ ਗੁੱਡ ਐਕਸ਼ਨਸ ਐਜ ਅ ਫੀਲਡ ਐਂਡ ਦੀ ਗੁਰੂਜ਼ ਵਰਡ ਬੀ ਦੀ ਸੀਡ। ਕਰ ਸੱਚ ਕੀ ਆਬ ਨਿਤ ਦੇ ਪਾਣੀ, ਕਰ ਸੱਚ ਕੀ ਆਬ, ਆਬ ਮੈਨੂੰ ਪਾਣੀ, ਕਿ ਹਰੀ ਦੇ ਨਾਮ ਦਾ ਪਾਣੀ ਦੇ ਨਾਲ ਤੂੰ ਇਸ ਨੂੰ ਸਿੰਜ, ਸਿੰਜਾਈ ਕਰ ਹਰੀ ਦੇ ਨਾਮ ਨਾਲ। ਹੋਏ ਕਿਰਸਾਨ ਇਮਾਨ ਜਮਾਏ ਲੈ ਪਿਸਤ ਦੋਜਕ ਮੂੜੇ ਏ ਵਜਾਣੀ। ਤੂੰ ਆਪ ਕਿਰਸਾਨ ਹੋ ਜਾ, ਮਨ ਕਿਰਸਾਨ ਹੋ ਜਾਵੇ ਤਾਂ ਫਿਰ ਇਸ ਦੇ ਅੰਦਰ ਹਰੀ ਦੇ ਨਾਮ ਦਾ ਜੋ ਵਿਸ਼ਵਾਸ ਹੈ, ਸ਼ਰਧਾ ਸਿਦਕ ਹੈ, ਉਹ ਪੈਦਾ ਹੋ ਜਾਂਦਾ ਹੈ। ਅਤੇ ਫਿਰ ਇੱਕ ਮੂਰਖ ਇਨਸਾਨ ਵੀ, ਇੱਕ ਇਨਸਾਨ ਨੂੰ ਦੱਸ ਰਹੇ ਹਨ ਉਹ ਮੂਰਖਾ ਤੂੰ ਕਿਉਂ ਨਹੀਂ ਜਾਣਦਾ, ਨਰਕ ਅਤੇ ਸਵਰਗ ਦਾ ਭੇਦ ਕਿਉਂ ਨਹੀਂ ਜਾਣਦਾ, ਤੂੰ ਕਿਉਂ ਨਹੀਂ ਕਿਰਸਾਨ ਹੋ ਕੇ ਆਪਣੇ ਮਨ ਵਿੱਚ ਹਰੀ ਦੇ ਨਾਮ ਨੂੰ ਸਿਮਰ ਕੇ ਹਰੀ ਦੇ ਪ੍ਰਤੀ ਸ਼ਰਧਾ ਜਗਾਉਂਦਾ, ਤੂੰ ਕਿਉਂ ਨਹੀਂ ਚੰਗੇ ਅਮਲਾਂ ਨੂੰ ਧਰਤੀ ਬਣਾਉਂਦਾ ਅਤੇ ਉਸ ਦੇ ਵਿੱਚ ਸਤਿਗੁਰੂ ਦੀ ਬਾਣੀ ਦਾ ਬੀਜ ਪਾਉਂਦਾ। ਜੇ ਤੂੰ ਇਹ ਕਰੇ ਤਾਂ ਫਿਰ ਤੂੰ ਮੂਰਖ ਨਾ ਰਹੇ, ਫਿਰ ਤੂੰ ਅਕਲਮੰਦ ਹੋ ਜਾਵੇ, ਸਿਆਣਾ ਹੋ ਜਾਵੇ, ਤੈਨੂੰ ਫਿਰ ਸਮਝ ਪੈ ਜਾਵੇ, ਨਰਕ ਸਵਰਗ ਦੀ ਸਮਝ ਪੈ ਜਾਵੇ। ਜੇ ਤੂੰ ਚੰਗੇ ਅਮਲ ਕਰੇ ਉਹ ਤੇਰੀ ਧਰਤੀ ਹੋਵੇ ਅਤੇ ਉਸ ਵਿੱਚ ਗੁਰਬਾਣੀ ਦਾ, ਸਤਿਗੁਰੂ ਦੇ ਸ਼ਬਦ ਦਾ ਬੀਜ ਪਵੇ, ਸੱਚਾਈ ਨਾਲ ਇਰੀਗੇਸ਼ਨ ਹੋਵੇ, ਸਿੰਜਾਈ ਹੋਵੇ, ਅਤੇ ਫਿਰ ਤੈਨੂੰ ਤੇਰੇ ਅੰਦਰ ਵਿਸ਼ਵਾਸ, ਸ਼ਰਧਾ, ਸਿਦਕ ਪੈਦਾ ਹੋ ਜਾਵੇ ਅਤੇ ਤੈਨੂੰ ਨਰਕ ਸੁਰਗ ਦਾ ਭੇਤ ਪਤਾ ਲੱਗ ਜਾਵੇ। ਇਫ ਯੂ ਮੇਕ ਗੁੱਡ ਐਕਸ਼ਨਸ ਐਜ ਦੀ ਫੀਲਡ, ਗੁਰੂਜ਼ ਵਰਡ ਐਜ ਸੀਡ, ਇਰੀਗੇਟ ਇਟ ਵਿਦ, ਇਰੀਗੇਟ ਦੀ ਫੀਲਡ ਵਿਦ ਟਰੁੱਥ, ਯੂ ਬਿਕਮ ਫਾਰਮਰ, ਦੈਨ ਵਟ ਹੈਪਨਸ ਦੈਟ ਯੂ ਵਿਲ ਬੀ ਹੈਵਿੰਗ ਏ ਫੇਥ, ਡਿਵੈਲਪਿੰਗ ਏ ਫੇਥ ਇਨ ਯੂਰ ਮਾਇੰਡ ਅਬਾਊਟ ਦੀ ਲਾਰਡ, ਐਂਡ ਯੂ ਵਿਲ ਕਮ ਟੂ ਨੋ ਅਬਾਊਟ ਹੈਲ ਐਂਡ ਹੈਵਨ। ਮਤ ਜਾਣ ਸਹਿ ਗੱਲੀ ਪਾਇਆ, ਤੂੰ ਇਹ ਨਾ ਸਮਝ ਕਿ ਪਰਮਾਤਮਾ ਨੂੰ ਗੱਲਾਂ ਨਾਲ ਪਾਇਆ ਜਾ ਸਕਦਾ ਹੈ। ਯੂ ਡੀਮ ਨਾਟ ਦੈਟ ਦੀ ਲਾਰਡ ਇਜ਼ ਓਬਟੇਨੇਬਲ ਬਾਈ ਗੋਸਿਪ। ਮਾਲਕ ਮਾਣੈ ਰੂਪ ਕੀ ਸੋਭਾ, ਇਤ ਬਿਧੀ ਜਨਮ ਗਵਾਇਆ। ਆਮ ਤੌਰ 'ਤੇ ਇਨਸਾਨ ਆਪਣੇ ਦੌਲਤ ਅਤੇ ਅਹੰਕਾਰ ਵਿੱਚ, ਰੂਪ ਦੇ ਅਹੰਕਾਰ ਵਿੱਚ, ਮਾਲਕ ਮਾਣੈ ਰੂਪ ਕੀ ਸੋਭਾ, ਆਪਣੇ ਰੂਪ ਦੀ, ਆਪਣੀ ਸੁੰਦਰਤਾ ਦੀ ਸ਼ੋਭਾ ਜੋ ਹੈ ਉਸਨੂੰ ਇਹ ਆਮ ਤੌਰ 'ਤੇ ਇਨਸਾਨ ਮਾਣਨ ਦੀ ਕੋਸ਼ਿਸ਼ ਕਰਦਾ ਹੈ ਕਿ ਮੇਰੀ ਸੁੰਦਰਤਾ ਦਾ ਜਸ ਹੋਵੇ, ਲੋਕ ਮੈਨੂੰ ਸੁੰਦਰ ਆਖਣ, ਲੋਕ ਮੇਰੀ ਸੁੰਦਰਤਾ ਦੀ ਗੱਲ ਕਰਨ, ਪੀਪਲ ਸ਼ੁੱਡ ਟਾਕ ਆਫ ਮਾਈ ਬਿਊਟੀ, ਪੀਪਲ ਸ਼ੁੱਡ ਪ੍ਰੇਜ਼ ਮਾਈ ਬਿਊਟੀ, ਐਂਡ ਦੇ ਆਰ ਪ੍ਰਾਊਡ ਆਫ ਦੇਅਰ ਵੈਲਥ ਆਲਸੋ।
माल के माने रूप की शोभा इत बिद्धि जन्म गवाया। सतगुरु जी कह रहे हैं कि इस तरह तो तू अपना जन्म गवा रहा है, ये बड़ा कीमती जन्म है, हीरे वर्गा जन्म है, बहुत अनमोल जन्म है जीवन जो मिलिया है मनुखा दे ही। तू इस तरह यह जे वहमां दे विच के भाई सुंदरता नूं मान लईए, माया ते अहंकार कर लईए, यह कुछ करके तू अपना जीवन गवा रहा है, तेरा जीवन सफल नहीं हो रहा। यू आर वेस्टिंग ए प्रेशियस ह्यूमन लाइफ इन प्राइड ऑफ द वर्ल्ड एंड इन द प्रेज ऑफ योर ओन ब्यूटी। रहाओ, ठहराओ, पास ऐब तन चिकड़ो ए मन मिडको, कमल की सार नहीं मूल पाई। तन तो चिकड़ होया पिया है, ऐब तन चिकड़ो, इस तन दे विच ऐबां दा चिकड़ है, जो साढ़े अंदर ऐब हन, औगण हन, कमियां हन, उन्हां कमियां दा, उन्हां औगणां दा चिकड़ है, मैल भरी हुई है इस तन दे अंदर। ए मन मीडको, ये मन जो है डड्डू दी न्याई है, मीडको डड्डू, ये मन डड्डू दी न्याई है, ते ये मन जो है ओ कमल की सार नहीं मूल पाई। कमल, कमल दा फुल, कमल दा बूटा जो हुंदा है बड़ा सुंदर, उसका फुल हुंदा है, उसकी जो असलियत है कमल दी, ओ ए है कि चिक्कड़ विच रह के भी चिक्कड़ तो निर्लेप रहिंदा है। इस करके अध्यात्मवाद दे विच कमल दी बड़ी उदाहरण दिती जाती है कि इंसान तू माया विच रह के माया तो निर्लेप रह, जिस तरह कमल दा फुल चिक्कड़ विच रह के चिक्कड़ तो निर्लेप रहिंदा है। तो उसकी ये विशेषता जो है वह तू नहीं जाणिया, ऐ मन तू डड्डू की तरह है, तो तेरा शरीर जो है वह ऐबा नाल औगणा नाल भरिया पिया है, औगणा की ऐबा की मैल ये पई हुई है, तो मन जो है ये डड्डू की न्याई है, इसने उस कमल की विशेषता नूं नहीं जाणिया, उसका मुल नहीं पाया, उसकी कदर नहीं पाई कमल की। कमल का फुल जो चिक्कड़ विच रह के चिक्कड़ तो निर्लेप रहिंदा है, उसकी तू मुल नहीं पाया, उसकी तू सार नहीं जानी, उसकी तू विशेषता नहीं जानी, उसकी तू कदर नहीं पाई। और उस्ताद नित पाख्या बोले, क्यों बुझे जा न बुझाई। और उस्ताद पाव सतगुरु जो है वह तनु रोज उपदेश देता है अपनी बाणी दे राही। सतगुरु जी रोज उपदेश दे रहे हैं अपनी बाणी दे राही। और उस्ताद नित पाख्या बोले, क्यों बुझै जा न बुझाई। पर ऐसा हुक्म सतगुरु दा, पार ब्रह्म परमेश्वर दा नहीं हो रहा, तैनू समझ नहीं आ रही, तो बुझ नहीं रहा। किस तरह तो बुझ सकदा जब तक हुक्म नहीं हो रहा। योर बॉडी इज हैविंग फिल्थ ऑफ सिंस ऑफ योर नॉन वर्चुअस हैबिट्स एंड योर माइंड इज लाइक ए फ्रॉग। यू आर नॉट अवेल्यूएटिंग, यू आर नॉट कमिंग टू नो द वैल्यू ऑफ द लोटस एंड द ट्रू गुरु इज प्रीचिंग यू, टीचिंग यू डेली, बट यू आर नॉट इन ए पोजिशन टू अंडरस्टैंड इट। आखण सुनना पौन की बाणी, ए मन रत्ता माया। जो तैनू आख्या जाता है, तैनू सुनाया जाता है, वह तू इस तरह समझदा है कि जिस तरह हवा की आवाज़ है, हवा आई तो आई, आई तो गई, हवा की आवाज़ की तरह, हवा की आवाज़ की मनिंद तू उस समझदा है कि जिमें हवा खड़खड़ कर रही है, इदा ये भी खड़खड़ हो रही है, उसनू सीरीयसली नहीं लै रहा। यू आर नॉट टेकिंग सीरीयसली द एडवाइस ऑफ द ट्रू गुरु।
You are considering as if it is a routine, like the sound of the air. Taking it as a routine, you are not taking it seriously, the advice, the teachings, the preachings of the true Guru. Akhan sunna paun ki bani e man ratta maya. Kyunki jo man hai, o maya de vich rangya hoya hai. Padarthan de vich rangya hoya hai. It is imbued in the materialistic things, the objects, whatever is visible. Drishtman, jo padarth hain, unna de vich rangya hoya hai. Adhyatamvad de val, ruhaniyat de val, naam de val, hari de pyar de val, ke is manukha dehi de vich parmatma nu paana hai, us val dhyan nahi hai. ਧਿਆਨ ਕਿੱਥੇ ਹੈ? ਮਾਇਆ ਵਿੱਚ ਫਸ ਗਿਆ ਹੈ. ਰੰਗ ਕਿਹੜਾ ਚੜ ਗਿਆ ਹੈ? ਮਾਇਆ ਦਾ ਰੰਗ ਚੜ ਗਿਆ ਹੈ, ਪਦਾਰਥਾਂ ਦਾ ਰੰਗ ਚੜ ਗਿਆ ਹੈ. ਆਖਣ ਸੁਣਨਾ ਪਾਉਣ ਕੀ ਬਾਣੀ ਇਹ ਮਨ ਰੱਤਾ ਮਾਇਆ. ਦੀ ਮਾਇੰਡ ਇਜ਼ ਇੰਬਿਊਡ ਇਨ ਵਿਦ ਵੈਲਥ, ਵਿਦ ਮਟੀਰੀਅਲਸ. ਇਟ ਇਜ਼ ਨਾਟ ਇੰਬਿਊਡ ਵਿਦ ਦੀ ਲਵ ਆਫ ਗੋਡ. ਖਸਮ ਕੀ ਨਦਰ ਦਿਲੈ ਪਸੰਦੇ ਜਿੰਨੀ ਕਰ ਏਕ ਧਿਆਇਆ. ਲੇਕਿਨ ਜਿਹੜੇ ਹਰੀ ਦੇ ਨਾਮ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਧਿਆਉਂਦੇ ਹਨ, ਉਹਨਾਂ ਨੂੰ ਹੀ ਪਰਮੇਸ਼ਰ ਪਸੰਦ ਕਰਦਾ ਹੈ ਆਪਣੇ ਦਿਲ ਤੋਂ. ਖਸਮ ਕੀ ਨਦਰ, ਉਸਦੇ ਉੱਤੇ ਪਰਬ੍ਰਹਮ ਪਰਮੇਸ਼ਰ ਦੀ ਮਿਹਰ ਰਹਿਮਤ ਹੁੰਦੀ ਹੈ ਅਤੇ ਉਹ ਦਿਲੋਂ ਉਹਨਾਂ ਨੂੰ ਪਸੰਦ ਕਰਦਾ ਹੈ ਪਰਮ ਪਰਮੇਸ਼ਰ, ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਉਸਦੇ ਨਾਮ ਦੀ ਧਿਆਵਨਾ ਕਰਦੇ ਹਨ, ਉਸਦਾ ਧਿਆਨ ਧਾਰਦੇ ਹਨ. ਉਹਨਾਂ ਦਾ ਹੀ ਉਹਨਾਂ ਨੂੰ ਪਸੰਦ ਨਹੀਂ ਕਰਦਾ, ਉਹਨਾਂ 'ਤੇ ਮੇਰ ਰਹਿਮਤ ਨਹੀਂ ਹੁੰਦੀ ਜਿਹੜੇ ਮਾਇਆ ਵਿੱਚ ਰੰਗੇ ਰਹਿੰਦੇ ਹਨ. ਲੇਕਿਨ ਜਿਹੜੇ ਇੱਕ ਮਨ ਇੱਕ ਚਿੱਤ ਹੋ ਕੇ ਉਸਦੀ ਧਿਆਵਨਾ ਕਰਦੇ ਹਨ, ਉਹਨਾਂ ਨੂੰ ਉਹ ਦਿਲੋਂ ਪਸੰਦ ਕਰਦਾ ਹੈ, ਉਸਨਾਂ ਦੇ ਉੱਤੇ ਉਸਦੀ ਰਹਿਮਤ ਹੁੰਦੀ ਹੈ. ਦੋਜ਼ ਹੂ ਸਿੰਗਲ ਮਾਇੰਡਡਲੀ ਡਿਵੋਟ ਦੇਅਰ ਮਾਇੰਡ ਟੂਵਰਡਸ ਦੀ ਹੋਲੀ ਨੇਮ ਆਫ ਦੀ ਲਾਰਡ, ਦੋਜ਼ ਆਰ ਲਾਈਕਡ ਬਾਈ ਦੀ ਲਾਰਡ ਫਰੋਮ ਦੀ ਕੋਰ ਆਫ ਦੀ ਹਾਰਟ, ਐਂਡ ਦੇ ਗੈਟ ਦੀ ਗ੍ਰੇਸੀਅਸ ਗਲਾਂਸ ਆਫ ਦੀ ਲਾਰਡ, ਨਾਟ ਦੋਜ਼ ਹੂ ਆਰ ਇੰਬਿਊਡ ਇਨ ਦੀ ਵੈਲਥ and in materials. Ti kar rakhe panj kar sathi nau satan mat kat jai. Ti roze tu rakhda hai, panj namazan tu padda hai, par tu eh dhyan rakhi ke is cheez da phal jo hai, jo tu kalna kal raha hai, is da phal kite shaitan na le jave. ਸ਼ੈਤਾਨ ਤੇਰੇ ਇਸ ਫਲ ਨੂੰ ਕਿਤੇ ਨਸ਼ਟ ਨਾ ਕਰ ਦੇਵੇ. ਧਿਆਨ ਰੱਖ, ਤੂੰ 30 ਰੋਜ਼ੇ ਵੀ ਰੱਖਦਾ ਹੈ, ਤੂੰ 5 ਨਮਾਜ਼ਾਂ ਵੀ ਪੜ੍ਹਦਾ ਹੈ, ਪਰ ਇਹ ਧਿਆਨ ਰੱਖੀ ਕਿ ਇਹਦਾ ਫਲ ਸ਼ੈਤਾਨ ਨਸ਼ਟ ਨਾ ਕਰ ਜਾਵੇ. ਯੂ ਆਰ ਅਬਜ਼ਰਵਿੰਗ 30 ਡੇਜ਼ ਫਾਸਟ, ਯੂ ਆਰ ਗੋਇੰਗ ਟੂ ਪਰਫਾਰਮ 5 ਨਮਾਜ਼ daily, but take care that the gain you have to obtain from this arduous service is not destroyed by the devil. Nanak aakhai rahe pe chalna maal tan kituku sanjayahi. Satguru ji farma rahe han ke ae insaan tu maut de raah te jana hai, ek din tu khatam ho jana hai, ta itni maya tu kyon ikatthi kar raha hai, ਮਾਇਆ ਨਾਲ ਇਤਨਾ ਮੋਹ ਕਿਉਂ ਪਾ ਰਿਹਾ ਹੈ? ਮਾਇਆ ਗੁਜਰਾਨ ਵਾਸਤੇ ਹੈ, ਆਈ ਤਾਂ ਗਈ ਖਰਚੇ ਵਾਸਤੇ ਹੁੰਦੀ ਹੈ, ਤੂੰ ਇਕੱਠੀ ਕਿਉਂ ਕਰ ਰਿਹਾ ਹੈ ਜਦੋਂ ਕਿ ਮੌਤ ਦੇ ਰਾਹ 'ਤੇ ਜਾਣਾ ਹੈ? ਵਾਈ ਆਰ ਯੂ ਅਮੈਸਿੰਗ ਵੈਲਥ ਵੈਨ ਯੂ ਹੈਵ ਟੂ ਗੋ ਔਨ ਦੀ ਪਾਥ ਆਫ ਡੈਥ? ਤਾਂ ਸਾਧ ਸੰਗਤ ਜੀ ਉਤਨੀ ਸੇਵਾ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਚੁੱਕਾਂ ਉਕਾਈਆਂ ਅੱਖਰਵਾਦ ਘਾਟ ਮਾਫ਼ ਕਰਨੀ ਜੀ,
आप बख्शन योग हो। आओ फतेह दी सांझ करिए जी। वाहिगुरु जी का खालसा, वाहिगुरु जी की फतेह।